ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਦਾ ਜੋ ਵੀਡੀਓ ਹੈ, ਇਸ ਦੇ ਵਿੱਚ ਜਿਵੇਂ ਕਿ ਮੈਂ ਇੰਸਟਾਗ੍ਰਾਮ ਤੇ ਆਪਣੇ ਪੋਲ ਅਪਲੋਡ ਕੀਤਾ ਸੀ, ਤੇ ਆ ਰਹੀ ਡਿਮਾਂਡ ਸਾਰਿਆਂ ਦੀ। ਚਲੋ ਜੀ, ਫਿਰ ਚੱਲਦੇ ਹਾਂ ਸੀਐਨ ਟਾਵਰ। ਤੇ ਇਕੱਲੇ ਜਾਣ ਦਾ ਕੋਈ ਮਜ਼ਾ ਨਹੀਂ ਹੋਣਾ, ਇਸ ਲਈ ਮੈਂ ਨਾਲ ਲਿੱਤਾ ਆਪਣੇ ਦੋਸਤ ਅਗਮ ਨੂੰ। ਹੁਣ ਉਸਨੂੰ ਨਾਲ ਲੈ ਕੇ ਜਾ ਰਹੇ ਹਾਂ। ਦਿੱਕਤ ਇਹ ਹੋਈ ਵੀ ਉਸ ਤੋਂ ਇੰਨਾ ਸਾਈਕਲ ਨਹੀਂ ਚੱਲਣਾ, ਤਾਂ ਕਰਕੇ ਮੈਂ ਕੀ ਪਲਾਨ ਕੀਤਾ ਵੀ ਜਾਂਦੇ ਵਕਤ ਅਸੀਂ ਟ੍ਰੇਨ ਲਵਾਂਗੇ ਅਤੇ ਆਉਂਦਿਆਂ ਅਸੀਂ ਸਾਈਕਲਿੰਗ ਕਰਕੇ ਆਵਾਂਗੇ, ਕਿਉਂਕਿ ਜਾ ਕੇ ਉੱਥੇ ਪੂਰੀ ਸਟਰੈਂਥ ਚਾਹੀਦੀ ਹੋਣੀ ਹੈ, ਅਤੇ ਉਹ ਸਾਰੀ ਪਹਿਲਾਂ ਹੀ ਖਤਮ ਕਰ ਲਵੇ ਤਾਂ ਫਿਰ ਇੰਨਾ ਮਜ਼ਾ ਨਹੀਂ ਆਉਣਾ, ਤਾਂ ਕਰਕੇ ਜੀ ਕਿਸੇ ਵੀ ਮੂਮੈਂਟ ਆ ਸਕਦਾ ਉਹ। ਲਓ ਜੀ, ਫਸਟ ਟਾਈਮ ਅਸੀਂ ਸਾਈਕਲ ਲਾਉਣ ਲੱਗੇ ਹਾਂ ਅਤੇ ਸਾਈਕਲ ਲਾਇਆ ਸੀ, ਅਸੀਂ ਲਾ ਤਾ ਸੀ ਗਲਤ ਪਾਸੇ। ਉੱਥੇ ਹੁਣ ਚੰਗਾ ਹੋਇਆ ਕੋਈ ਵੀਰ ਆ ਕੇ ਸਾਨੂੰ ਦੱਸ ਗਿਆ ਵੀ ਅਸੀਂ ਗਲਤ ਲਾਇਆ ਸੀ, ਨਹੀਂ ਤਾਂ 100 ਅਤੇ ਪਤਾ ਨਹੀਂ 20 ਡਾਲਰ ਦਾ ਚਲਾਨ ਸੀ। ਬਸ ਬੇ ਸ਼ੁਕਰ ਹੈ, ਉੱਪਰੋਂ ਦੋ ਹੀ ਸਾਈਕਲ, ਉੱਥੇ ਕਿਸੇ ਦਾ ਤੀਜਾ ਸਾਈਕਲ ਵੀ ਲੱਗਾ ਹੋਇਆ, ਪਤਾ ਨਹੀਂ ਹੁਣ ਕੀ ਸੀ ਹੋਣਾ ਜੀ। ਇੱਕ ਘੰਟਾ ਗੋ ਟ੍ਰੇਨ ਦੇ ਵਿੱਚ ਸਫ਼ਰ ਕਰਨ ਤੋਂ ਬਾਅਦ ਹੁਣ ਅਸੀਂ ਆ ਚੁੱਕੇ ਹਾਂ ਯੂਨੀਅਨ ਸਟੇਸ਼ਨ ਤੋਂ ਬਾਹਰ। ਇਹ ਜੋ ਇੰਟਰਸੈਕਸ਼ਨ ਹੈ ਯੋਰਕ ਸਟਰੀਟ ਅਤੇ ਫਰੰਟ ਸਟਰੀਟ, ਉੱਥੇ ਅਸੀਂ ਵੇਟ ਕਰ ਰਹੇ ਹਾਂ ਅਤੇ ਹੁਣ ਅਸੀਂ ਵਧਣ ਲੱਗੇ ਹਾਂ ਆਪਣੇ ਜੋ ਮੇਨ ਡੈਸਟੀਨੇਸ਼ਨ ਜੋ ਕਿ ਹੈ ਸੀਐਨ ਟਾਵਰ, ਉਸ ਦੇ ਵੱਲ। ਇੱਥੇ ਜਦੋਂ ਅਸੀਂ ਆਏ ਤਾਂ ਸਾਈਕਲ 'ਤੇ ਮੈਂ ਕਾਫੀ ਟਾਈਮ ਬਾਅਦ ਆਇਆ, ਤਾਂ ਮੈਂ ਭੁੱਲ ਗਿਆ ਸੀ ਵੀ ਇੱਥੇ ਅਸੀਂ ਸਾਈਕਲ ਫੁੱਟਪਾਥ 'ਤੇ ਨਹੀਂ ਚਲਾ ਸਕਦੇ, ਸਾਨੂੰ ਰੋਡ 'ਤੇ ਚਲਾਉਣਾ ਪੈਣਾ ਸਾਈਕਲ। ਅਤੇ ਪਹਿਲਾਂ ਅਸੀਂ ਕਾਫੀ ਟਾਈਮ ਸਾਈਡਵਾਕ 'ਤੇ ਹੀ ਚਲਾਈ ਗਈ ਸਾਈਕਲ, ਅਤੇ ਸਾਨੂੰ ਬਾਅਦ ਤੋਂ ਪਤਾ ਚੱਲਿਆ ਵੀ ਰੋਡ 'ਤੇ ਚਲਾਉਣਾ ਸੀ। ਇੱਥੋਂ ਦੀ ਕਰੀਬ 1 ਕਿਲੋਮੀਟਰ ਦੂਰ ਸੀ ਸੀਐਨ ਟਾਵਰ। ਅਤੇ ਕਾਫੀ ਸਾਰੇ ਜੋ ਰੋਡਸ ਨੇ ਉੱਥੇ ਜੋ ਸਾਈਡ ਵਾਕ ਹੈ ਉਹ ਬਹੁਤ ਬਿਜ਼ੀ ਰਹਿੰਦਾ ਹੈ, ਇਸ ਲਈ ਜ਼ਿਆਦਾਤਰ ਰੋਡਸ 'ਤੇ ਜਾਂ ਤੁਸੀਂ ਰੋਡ 'ਤੇ ਚਲਾਓ ਜਾਂ ਫਿਰ ਤੁਹਾਡੇ ਵਾਸਤੇ ਬਾਈਕ ਲੇਨ ਬਣੀ ਹੁੰਦੀ ਹੈ, ਜਿਵੇਂ ਕਿ ਇੱਥੇ ਅਸੀਂ ਨੋਟਿਸ ਕੀਤਾ ਵੀ ਬਾਈਕ ਲੇਨ ਸੀ, ਤਾਂ ਇਸ ਲਈ ਅਸੀਂ ਹੁਣ ਬਾਈਕ ਲੇਨ 'ਤੇ ਚਲਾਉਣ ਲੱਗੇ ਹਾਂ ਸਾਈਕਲ। ਅਤੇ 300 ਮੀਟਰ ਦੀ ਦੂਰੀ 'ਤੇ ਸਾਡੀ ਜੋ ਡੈਸਟੀਨੇਸ਼ਨ ਹੈ ਸੀਐਨ ਟਾਵਰ। ਅਤੇ ਇਹ ਆ ਚੁੱਕੇ ਹਾਂ ਜੀ ਓਲੰਪਿਕ ਪਾਰਕ ਦੇ ਵਿੱਚ, ਜੋ ਕਿ ਸੀਐਨ ਟਾਵਰ ਦੇ ਬਿਲਕੁਲ ਨਾਲ ਹੈ, ਅਤੇ ਸਾਡੇ ਰਾਈਟ ਸਾਈਡ ਜੋ ਕਿ ਹੈ ਸਾਡੇ ਫਰੰਟ, ਤੁਸੀਂ ਵੇਖ ਰਹੇ ਹੋ ਸੀਐਨ ਟਾਵਰ। ਸੀਐਨ ਟਾਵਰ ਤੋਂ ਅੱਗੇ ਜਾ ਕੇ ਇਹ ਜੋ ਰਾਈਟ ਸਾਈਡ 'ਤੇ ਹੈ ਇਹ ਵੀ ਹੈ ਰਿਪਲੇ ਐਕਵੇਰੀਅਮ, ਜਿੱਥੇ ਕਿ ਕਾਫੀ ਤਰ੍ਹਾਂ ਦੀ ਤੁਸੀਂ ਮੱਛਲੀ ਦੀ ਸਪੀਸ਼ੀਜ਼ ਦੇਖ ਸਕਦੇ ਹੋ। ਇੱਕ ਫਨ ਫੈਕਟ ਸੀਐਨ ਟਾਵਰ ਦੇ ਬਾਰੇ ਕਿ ਇਸ ਦੀ ਹਾਈਟ 553 ਮੀਟਰ ਹੈ, ਜੋ ਕਿ ਲਗਭਗ 1800 ਫੁੱਟ ਉੱਚਾ ਹੈ। ਕੁਝ ਹੋਰ ਲੋਕਾਂ ਤੋਂ ਪਾਸ ਹੁੰਦੇ ਹੋਏ ਹੁਣ ਅਸੀਂ ਆ ਚੁੱਕੇ ਹਾਂ ਰੋਜਰ ਸੈਂਟਰ ਦੇ ਬਾਹਰ, ਅਤੇ ਬਿਲਕੁਲ ਥੱਲੇ ਸੀਐਨ ਟਾਵਰ ਦੇ। ਫਾਈਨਲੀ ਆਪਣੀ ਡੈਸਟੀਨੇਸ਼ਨ 'ਤੇ ਜੋ ਕਿ ਹੈ ਸੀਐਨ ਟਾਵਰ, ਉੱਥੇ ਅਸੀਂ ਤੁਹਾਨੂੰ ਪਹੁੰਚ ਚੁੱਕੇ ਹਾਂ। ਹਾਲਾਂਕਿ ਇੱਥੇ ਟ੍ਰੇਨ 'ਤੇ ਆਏ ਹਾਂ, ਪਰ ਸਾਰੇ ਦੇ ਵਿੱਚ ਅਸੀਂ ਸਾਈਕਲ ਚਲਾਵਾਂਗੇ। ਹੁਣ ਮਿਲਾ ਚਲਾ ਕੇ ਵੈਸੇ ਤਾਂ ਜੇ ਪੂਰਾ ਹੀ ਸਾਈਕਲ 'ਤੇ ਹੁੰਦੇ 50 ਤੇ 50 100 ਬਣਨਾ ਸੀ, ਪਰ ਸਾਡੀ ਥੋੜ੍ਹਾ ਜਿਹਾ ਪਲੈਨਿੰਗ ਵਿੱਚ ਚੇਂਜ ਇੱਕ ਹੈ, ਮਿਲਾ ਚਲਾ ਕੇ 50, ਮਤਲਬ ਇੱਕ ਪਾਸੇ ਦਾ ਇੰਨਾ ਕੁ ਸਾਈਕਲ ਤਾਂ ਸਾਡਾ ਹਰ ਪਾਸੇ ਨੂੰ ਚੱਲ ਹੀ ਜਾਣਾ। ਬਾਕੀ ਬਹੁਤ ਹੀ ਜੋ ਵਧੀਆ ਠੰਡਾ ਠੰਡਾ ਮੌਸਮ ਹੈ, ਪਿੱਛੇ ਆ ਰਿਹਾ ਸੀ ਐਂਡ ਟਾਵਰ, ਕੀ ਰਿਵਿਊ ਹੋ ਗਈ? ਵੈਰੀ ਨਾਈਸ, ਯੂ ਸ਼ੁਡ ਆਲਵੇਜ਼ ਆਲਸੋ ਕਮ।
ਇੱਥੋਂ ਦੀ ਅਸੀਂ ਸਾਈਕਲ ਚਲਾ ਕੇ ਹੁਣ ਜਾ ਰਹੇ ਹਾਂ ਸਾਡੀ ਅਗਲੀ ਡੈਸਟੀਨੇਸ਼ਨ ਦੇ ਵੱਲ, ਜੋ ਕਿ ਹੈ ਟੋਰਾਂਟੋ ਦਾ ਓਲਡ ਸਿਟੀ ਹਾਲ, ਅਤੇ ਜਿੱਥੇ ਟੋਰਾਂਟੋ ਸਾਈਨ ਲਿਖਿਆ ਹੈ ਉਸ ਲੋਕੇਸ਼ਨ ਦੇ ਵੱਲ ਹੁਣ ਅਸੀਂ ਵੱਧ ਰਹੇ ਹਾਂ। ਸੀਐਨ ਟਾਵਰ ਦੇ ਆਸ ਪਾਸ ਹੈ ਜੋ ਬਹੁਤ ਹੀ ਸੋਹਣਾ ਗ੍ਰੀਨਰੀ ਵਾਲਾ ਜੋ ਇਨਵਾਇਰਮੈਂਟ ਹੈ, ਉੱਥੇ ਅਸੀਂ ਸਾਈਕਲ ਚਲਾਉਂਦੇ ਚਲਾਉਂਦੇ 1 ਕਿਲੋਮੀਟਰ ਦੂਰ ਅਸੀਂ ਹੁਣ ਜਾਣਾ ਹੈ। ਲਓ ਜੀ, ਸਾਈਕਲਿੰਗ ਕਰਦੇ ਕਰਦੇ ਇੱਥੇ ਜ਼ਿਆਦਾਤਰ ਟੋਰਾਂਟੋ ਦੇ ਵਿੱਚ ਸਾਨੂੰ ਉੱਤੇ ਵਾਲੇ ਪਾਸੇ ਨੂੰ ਸਾਈਕਲ ਚਲਾਉਣਾ ਪੈਣਾ। ਇਹ ਕਾਫੀ ਸਾਨੂੰ ਰਸਤੇ ਜਾਂਦੇ ਹੋਏ ਦਿੱਕਤ ਆਈ। ਆਪਾਂ ਹੁਣ ਵੱਧ ਰਹੇ ਹਾਂ ਸਿਮਕੋ ਸਟਰੀਟ ਤੋਂ, ਸਿੱਧਾ ਜਾ ਕੇ ਆਪਾਂ ਪਹੁੰਚਾਂਗੇ ਆਪਣੀ ਜੋ ਡੈਸਟੀਨੇਸ਼ਨ 'ਤੇ। ਇੱਥੇ ਸਾਰੇ ਰਸਤੇ 'ਤੇ ਸਾਨੂੰ ਬਾਈਕ ਲੇਨ ਮਿਲੀ ਬਹੁਤ ਜ਼ਿਆਦਾ, ਇੱਧਰ ਇਸ ਰੋਡ 'ਤੇ ਖਾਲੀ ਏਰੀਆ ਸਾਨੂੰ ਮਿਲਿਆ ਅਤੇ ਹੋਰ ਵੀ ਕਾਫੀ ਸਾਰੇ ਜੋ ਸਾਈਕਲਿਸਟ ਸਾਡੇ ਨਾਲ ਸੀ। ਸਿਮਕੋ ਸਟਰੀਟ 'ਤੇ ਸਿੱਧਾ ਜਾ ਕੇ ਕੁਈਨ ਸਟਰੀਟ ਦੇ ਨਾਲ ਮਿਲਦੀ ਹੈ, ਨਾਲੇ ਹੀ ਆ ਜਾਣਾ ਸੀ ਸਾਡਾ ਟੋਰਾਂਟੋ ਸਾਈਨ। ਟੋਰਾਂਟੋ ਦੇ ਵਿੱਚ ਸਾਈਕਲਿੰਗ ਕਰਨ ਦੇ ਹੋਰ ਵੀ ਕਾਫੀ ਮਜ਼ੇ ਨੇ, ਕਿਉਂਕਿ ਉੱਥੇ ਸਾਈਕਲਸ ਦੇ ਵਾਸਤੇ ਸਪੈਸ਼ਲ ਸਿਗਨਲ ਨੇ, ਸਾਈਕਲ ਵਾਸਤੇ ਸਪੈਸ਼ਲ ਲੇਨ ਹੈ, ਅਤੇ ਸਾਈਕਲ ਦੇ ਵਾਸਤੇ ਲੋਕ ਰਾਈਟ ਆਫ ਵੇ ਵੀ ਦਿੰਦੇ ਨੇ ਤੁਹਾਨੂੰ। ਲਓ ਜੀ, 1/2 ਕਿਲੋਮੀਟਰ ਦੀ ਦੂਰੀ 'ਤੇ ਰਹਿ ਚੁੱਕੇ ਹਾਂ ਅਸੀਂ ਆਪਣੇ ਡੈਸਟੀਨੇਸ਼ਨ ਤੋਂ, ਅਤੇ ਇਹ ਆ ਚੁੱਕੇ ਹਾਂ ਜੀ ਹੁਣ ਆਪਾਂ ਕੁਈਨ ਸਟਰੀਟ 'ਤੇ।
ਤੇ ਸਾਹਮਣੇ ਜੋ ਤੁਸੀਂ ਪਿੱਲਰ ਦੇਖ ਰਹੇ ਹੋ ਉਹ ਹੈਗਾ ਜੀ ਟੋਰਾਂਟੋ ਦਾ ਜੋ ਪੁਰਾਣਾ ਸਿਟੀ ਹਾਲ ਹੈ ਉਸ ਦਾ। ਤੇ ਲੈਫਟ ਸਾਈਡ ਤੇ ਜੋ ਤੁਸੀਂ ਦਰਖਤ ਦੇਖ ਰਹੇ ਹੋ ਉਹ ਨੇ ਟੋਰਾਂਟੋ ਸਾਈਨ ਵਾਲੇ ਪਾਰਕ ਦੇ ਵਿੱਚ। ਤੋ ਜੀ ਕਾਫੀ ਸਾਈਕਲਿੰਗ ਤੋਂ ਬਾਅਦ ਹੁਣ ਅਸੀਂ ਇੱਥੇ ਜਿਹੜਾ ਟੋਰਾਂਟੋ ਸਾਈਨ ਹੈਗਾ ਉੱਥੇ ਆ ਕੇ ਰੁਕ ਗਏ ਹਾਂ। ਇਹਨੂੰ ਕਰਨ ਦਾ ਮੈਂ ਕਹਿ ਰਿਹਾ ਵੀ ਸੈਂਡਵਿਚ ਕੱਢ ਅਤੇ ਸੈਂਡਵਿਚ ਨਹੀਂ ਦਿੰਦਾ ਪਿਆ। ਜੋ ਸਾਹਮਣੇ ਤੁਸੀਂ ਬਿਲਡਿੰਗ ਦੇਖ ਰਹੇ ਹੋ ਨੈਥਨ ਫਿਲਿਪ ਸਕੁਏਅਰ, ਬਹੁਤ ਹੀ ਜੋ ਸੋਹਣੀ ਬਿਲਡਿੰਗ ਹੈ ਉਸ ਦੇ ਵਿੱਚ ਆ ਬਹੁਤ ਹੀ ਜ਼ਿਆਦਾ ਜੋ ਓਪਨ ਏਰੀਆ ਹੈ ਜਿੱਥੇ ਕਾਫੀ ਸਾਰੇ ਇਵੈਂਟ ਹੁੰਦੇ, ਕਾਫੀ ਸਾਰੇ ਸ਼ੋਅ ਹੁੰਦੇ ਆ। ਇਸ ਏਰੀਏ ਦੇ ਵਿੱਚ ਅਸੀਂ ਹੁਣ ਸਾਈਕਲਿੰਗ ਕਰ ਰਹੇ ਹਾਂ ਅਤੇ ਬਹੁਤ ਹੀ ਮਜ਼ਾ ਆਇਆ ਹੱਥ ਛੱਡ ਕੇ ਸਾਈਕਲ ਚਲਾਉਣ ਦਾ। ਇਹ ਸਾਰਾ ਜੋ ਏਰੀਆ ਹੈ ਇਹ ਵੀ ਟੋਰਾਂਟੋ ਤੋਂ ਜੋ ਸੀਐਨ ਟਾਵਰ ਹੈ ਉਸ ਤੋਂ ਸਿਰਫ 1 ਕਿਲੋਮੀਟਰ ਦੂਰੀ 'ਤੇ ਹੈ। ਸਿਆਲਾਂ ਦੇ ਵਿੱਚ ਜੋ ਕਿ ਥੋੜ੍ਹੇ ਕੁ ਦਿਨਾਂ ਵਿੱਚ ਹੀ ਇੱਥੇ ਜਦੋਂ ਸਨੋਅ ਪੈਣੀ ਸ਼ੁਰੂ ਹੋ ਜਾਂਦੀ ਆ ਉੱਥੇ ਇਹਨਾਂ ਨੇ ਇਹ ਸਾਰਾ ਜੋ ਥੱਲੇ ਵਾਲਾ ਏਰੀਆ ਜੰਮ ਜਾਣਾ ਅਤੇ ਇੱਥੇ ਇਹਨਾਂ ਨੇ ਬਣਾ ਦੇਣਾ ਹੈ ਆਈਸ ਸਕੇਟਿੰਗ ਰਿੰਕ ਜਿੱਥੇ ਫਿਰ ਲੋਕ ਆਈਸ ਸਕੇਟਿੰਗ ਕਰਦੇ। ਹੁਣ ਅਸੀਂ ਆਪਣੀ ਅਗਲੀ ਡੈਸਟੀਨੇਸ਼ਨ ਵੱਲ ਵੱਧ ਰਹੇ ਹਾਂ ਜਿਸ ਦਾ ਨਾਮ ਹੈ ਜੈਵਿਨ। ਨਿਊਯਾਰਕ ਦੇ ਕੋਲ ਆਪਣਾ ਟਾਈਮ ਸਕੁਏਅਰ ਹੈ, ਉਸੇ ਤਰ੍ਹਾਂ ਉਸ ਤੋਂ ਸਿਮਿਲਰ ਜੋ ਇੱਕ ਇੱਥੇ ਏਰੀਆ ਹੈ ਯੋਂਗ ਡੰਡਾ ਸਕੁਏਅਰ ਜਿੱਥੇ ਕਿ ਕਾਫੀ ਸਾਰੇ ਜੋ ਬਿਲਬੋਰਡ ਲੱਗੇ ਨੇ ਅਤੇ ਉੱਥੇ ਹੀ ਜੋ CF ਯੋਂਗ ਈਟਨ ਸੈਂਟਰ ਜੋ ਕਿ ਇੱਥੋਂ ਦਾ ਮੇਨ ਸਭ ਤੋਂ ਵੱਡਾ ਸ਼ੋਪਿੰਗ ਮਾਲ ਹੈ ਉਸਦਾ ਵੀ ਇੱਥੇ ਐਂਟਰੈਂਸ ਹੈ। ਹੁਣ ਇਸ ਪੁਆਇੰਟ 'ਤੇ ਆ ਕੇ ਜਿਵੇਂ ਕਿ ਦੱਸਿਆ ਸੀ ਸਾਈਡ ਵੋਕ ਕਾਫੀ ਜ਼ਿਆਦਾ ਬਿਜ਼ੀ ਹੁੰਦੇ ਆ, ਇੱਥੇ ਆ ਕੇ ਸਾਨੂੰ ਪਤਾ ਚੱਲਿਆ ਵੀ ਸਾਨੂੰ ਰੋਡ 'ਤੇ ਚਲਾਉਣਾ ਚਾਹੀਦਾ ਸਾਈਕਲ। ਇਹ ਜੇ ਤੁਸੀਂ ਸਾਹਮਣੇ ਦੇਖ ਰਹੇ ਹੋ ਜਿੱਥੇ ਕਿ ਆ ਕਾਫੀ ਸਾਰੇ ਲੋਕ ਜੋ ਬੈਠੇ ਹੋਏ ਨੇ ਅਤੇ ਬੈਠਣ ਦੀ ਇਹ ਜਿੰਨੀਆਂ ਵੀ ਸਪੋਟਸ ਨੇ, ਇਹ ਹੈਗਾ ਜੀ ਯੋਂਗ ਡੰਡਾ ਸਕੁਏਅਰ। ਲਓ ਜੀ ਹੁਣ ਫਾਈਨਲੀ ਪੀਜ਼ਾ ਲੈ ਕੇ ਆਏ ਹਾਂ। ਇਹ ਬੰਦਾ ਘਰੋਂ ਪੂਰੀ ਤਿਆਰੀ ਨਾਲ ਆਇਆ ਸੀਗਾ ਵੀ 1 ਰੁਪਈਆ ਨਹੀਂ ਲਾਉਣਾ, $10 ਲਿਆ ਸੀ, 10 ਦੇ 10 ਲਵਾ ਦੇ। ਮੇਰੇ ਕੋ ਇਸ ਟਾਈਪ ਕੇ ਲਈ ਚਾਹੀਏ, ਇਸਨੇ ਪੂਰੇ ਪੀਜ਼ਾ ਕੇ ਲਈ ਲਗਾ ਲਈ, ਇਤਨਾ ਭੁੱਖਾ ਹੈ ਨਾ, ਇਸਨੇ ਤੀਸਰਾ ਪੀਜ਼ਾ ਵੀ ਲੈ ਲਿਆ ਖਾਣੇ ਕੇ ਲਈ। ਹਲੇ ਇਹਦੇ ਕੋਲ $1 ਹੋਰ ਹੈਗਾ, ਉਹ ਵੀ ਕਢਾਉਣਾ ਹੈ। ਉਹ ਮਿਲ ਸਕਲ ਕੀ ਕਿਲੇ ਪੋਲਰ ਪੌਪ ਨਾ, ਉਹ ਵੀ ਦੇਖੀ ਵਾ ਵੀ। ਲਓ ਜੀ ਹੁਣ ਚੱਲੇ ਆ ਆਪਣੇ ਸਾਈਕਲ ਦੇ ਕੋਲ, ਪਤਾ ਨਹੀਂ ਇੱਥੇ ਹੈਗਾ ਵੀ ਹੈ ਕਿ ਨਹੀਂ। ਪਿਛਲੀ ਵਾਰ ਵੀ ਅਸੀਂ ਈਟਨ ਸੈਂਟਰ ਮੋਲ ਦੇ ਵਿੱਚ ਇਹ ਜੋ ਵੀਡੀਓ ਇਸ ਦੇ ਵਿੱਚ ਅਸੀਂ ਗਏ ਸੀ ਅਤੇ ਉੱਥੇ ਸਾਡਾ ਸਾਈਕਲ ਬਾਹਰੋਂ ਚੁੱਕਿਆ ਗਿਆ।
शुक्र है जी आ लगे हुए अपने सैकल चल भी खोल तो हूँ आप चले हैं जी टोरंटो बीच से आज जी अनलॉक कर लिए जी सैकल नू पिज़्ज़ा इतने हमेशा प्लानिंग थोड़े दी करके आई दी है तो पैसे वाहवा लग जाते हैं जैसे कि अगम दिन आलो है लगन देनी दिया लो जी अपना हो चुके साइकिल रेडी अरे साइड पे चला साइड पे रोड के सेंटर पे है तू और हिलाइयो मत साइकिल तू कर देगा कोई तुम्हें भाई उधर जो दिख रहा है ना उधर क्या कहते हैं हमारा साइकिल चोरी हुआ था ओ ग्रीन है इधर पीछे हमारा साइकिल चोरी हुआ था जो मेन टोरंटो आइलैंड है उस दे विता पेड एंट्री सी इसलिए असी उधर दी नहीं गए पर जिन्हें भी टोरंटो दे विच थल्ले वाले पासे पार्क ने पानी दे नाल लगदे होए उन्हें सारे दे विच असीं हुण जा रहे हैं तो 1.5 किलोमीटर का जो साडा रस्ता रह चुका है सीधा जाके आना है अपना बीच
ये जो साइड वॉक है इतने सानू 5 मिनट लिए वेट करना पे क्योंकि बटन दबन के बावजूद भी उत्थे रेड लाइट सी। तो सामने जो तुसी देख रहे हो वो जो रेड लाइट नू पार करके जो है लेक ओंटारियो। हालांकि जो वड्डा किनारा है लेक ओंटारियो का वो इस तो परले पासे से जो कि टोरंटो आइलैंड तो अगले पासे तुसी लैंड देख रहे हो उस तरह उस साइड तो जाया जा सकता है उत्थे। ए भाई इधर ध्यान से किनारे पे गिर मत जाइयो, मैं रिस्पॉन्सिबल नहीं हूँ, किनारे से उतर के जाना इधर, ठीक है। उत्थे असीं कुछ फोटोआं खिंचण तों बाद 10-15 मिनट वेट करन तों बाद असीं अपने अगले स्टॉप वल जा रहे हैं। साडा मेन जो डेस्टिनेशन सी ओ हैगा टोरंटो म्यूजिक गार्डन जो कि बहुत ही सोहना गार्डन है जिथे सीन टावर के नाल भी बहुत सोहनी फोटोज होंदिया ने। उत्थे रस्ते जाते इस तरह के बहुत सारे पार्क से जिथे असी हर पार्क के रुके तो वह सारे हुण तुसी वेखन जा रहे हो। हुण आ चुके जी अगले पार्क के जिन्हें भी पार्क ने जो कि असी हाले तक वेख चुके हैं इन्होंने सारे जो अगले पास भी लैंड आ जाती है उस तो बाहरले पास लेक ओंटारियो वेखती है। इत्थे एक तो सानूं बहुत ही वड्डा बेंच मिलिया जो कि 8 फुट तो भी उत्ते हाइट का सी जो कि लैफ्ट साइड पर है साडे। तो एक वीयर्ड जी मशीन सामने तुसीं देख रहे हो दोनों चीज़ां सानूं दिखियां। इस तो बाद हले भी रस्ते दे विच दो या तीन पार्क आने से इस तरह के जिथों कि सानूं लेक का कंढा दिखना है। तो असीं हुण निकल चुके हैं अपने अगले वाल। ये जिन्हें भी तुसी देख रहे हो सारे दे विच डॉक ने जिथों कि लोग अपनी या क्रूज शिप इत्थे जाते हैं या अपनी जो प्राइवेट बोट दे नाल जा यॉट जो भी है उस दे नाल लोग इत्थे पानी दे विच सैर करते
इतने मैं तो बिस्कुट खाने लगे तो काफ़ी सारे जो पंछी है साढ़े आस पास आ चुके सीगुल। इतने उन्हें बर्ड्स को फीड करना अलाउड नहीं इस करके असी कोई ज़्यादा नहीं सिर्फ एक बिस्कुट पा के तो असी इदा ही चल गए। तो जो असी एक बिस्कुट उत्थे पा दिता तो साढ़े अराउंड ऑलमोस्ट 25 ये जो सीगुल आ चुके सी 5-10 कबूतर आ गए 3-4 बतख भी आ गए ता करके असी उतरों की बहुत जल्दी निकल गए। सामने सीएन टावर वेख रहा है तो रस्ते दे विच होर भी साढ़े पार्क होणगे तो फिर आएगा जी साडा म्यूजिक गार्डन। असी वैसे तो इत्थे सानूं पता सी भी सीधा जाके म्यूजिक गार्डन आएगा पर अगे जा के सानूं श्योर नहीं सी भी कित्थे एक हैगा म्यूजिक गार्डन इसलिए असी रस्ते जिहड़ा भी पार्क आया उहदे विच जाई गए इत्थों 1.25 किलोमीटर दूरी ते म्यूजिक गार्डन गए। इतने वेव वर्का जो विखन वाला एरिया से इतने भी साइकिलिंग की काफ़ी मज़ा आया। तो हूँ आप बहुत ही ज़्यादा क्लोज आ चुके हैं अपने म्यूजिक गार्डन के उस तो पहला ये जो एक होर पार्क से इतने असी अगे गए तो सानू उत्थे असली जो बीच वाली सैंड विखी इतने अगम ने उनकी जिद की इसलिए असी इतने भी आ चुके। इतों की असी हम थले वाली साइड गए इतने भी जो काफ़ी वधिया नज़ारा सी सामने सानू क्रूज शिप विखे तो कुछ होर भी लोग ठंडे वैदर नू इंजॉय करते पे सी इतने बिल्कुल साढ़े पिछे सीएन टावर गए तो अगम इतने थोड़े पंगे लै रहा सी इतने बीच सैंड भी सी पानी का कंडा भी सी पर ता भी अगम मान नहीं रहा कि यह बीच है ओदा मन सीगा भी इतने पानी के पैर डबो के बैठीए जबकि वह वाला बीज इतों की नेड़े तेड़े भी नहीं 7 किलोमीटर एक्सट्रा जाना पैना सी उसके लिए सानू। तो इतने जो असी वापस जान लगे तो असी अचानक नोटिस किया एक बंदा उत्थे सैंड दे नाल आर्ट तैयार करता पिया सी काफ़ी जो सोहना उसने एक स्कल्पचर तैयार किया। उस बंदे का आर्ट वेखन तो बाद असी उधरों तुर पे अपनी डेस्टिनेशन म्यूजिक गार्डन दे वल।
चलो जी अगले पार्क के आ चुके हैं, इतने भी थोड़ी बहुत असी साइकिलिंग की। तो फाइनली जो साड़ी डेस्टिनेशन से अगली टोरंटो म्यूजिक गार्डनस, उत्थे असी इस वक्त आ चुके हैं। लेफ्ट साइड से जो भी तुसी पार्क देख रहे हो, जो भी गार्डन तुसी देख रहे हो, जिन्हें भी दरख्त है, जिन्हें भी आ फुल ने, सारे म्यूजिक गार्डन के अंदर ने। ये जो तुसी राइट साइड के पौड़ियाँ देख रहे हो, इत्थे मैं ते अगम ने प्लैनिंग की थी भी इत्थे खड़े होकर थोड़ा फोटो शूट करिए सीएन टावर के नाल। चलो जी हुण आपां आ गए इस वक्त म्यूजिक गार्डन के टोरंटो म्यूजिक गार्डन, जो कि बहुत ही वधिया लोकेशन है। इत्थे फोटो शूट बहुत साडा वधिया होया, काफ़ी जो पसंद आया। यो यो गोप्रो भी आ लग्या, तो हुण अगे चलन की तैयारी है। इहदी बीच जाण की तैयारी मैं कहिंदा चलीए हुण घरे। तो जे तुसी कंफ्यूज हो कि गोप्रो नूं पुट्ठा क्यों लाया होया है, उन्होंने इस करके पुट्ठा लाया क्योंकि जे उसनूं सीधे पासे लाइए तो फिर सामने वाले पासे दा व्यू नहीं आता, इसलिए ज़्यादातर जो साइकिल दे ब्लॉगर ने वह गोप्रो नूं पुट्ठा करके ही लाते हैं। इत्थों दी हुण साडी तैयारी है यूनियन स्टेशन वल वापस जाण दी। अगम की प्लैनिंग से भी बीच से चलीए जो कि इतों की 8 किलोमीटर दूर सी, उस घर भी फोन आ रहा सी ते इसलिए लेट भी हो गए, ता करके असी सलाह बनाई भी सीधा हुण चलीए घरे। यूनियन स्टेशन वाल वापस जाते हुए अगम रस्ते दे विच थक के बैठ गया, वो कह रहे भी मेरे तो होर साइकिल नहीं चलना, तो मेरी प्लैनिंग से भी 50 किलोमीटर वापस साइकिल ते आया जाए, इसलिए अगम दे करके वो प्लैन नू भी कैंसल करना पिया। तो फिर असी अपना जो डायरेक्शन है उन्होंने चेंज कर लिता यूनियन स्टेशन दे वाल। फिर वापस आ चुके हैं जी अपने यॉर्क स्ट्रीट दे, जिथों की सीधा जाके आना है साडा यूनियन स्टेशन।
ਹੁਣ ਜੀ ਅਸੀਂ ਵੇਟ ਕਰ ਰਹੇ ਸੀ ਆਪਣੀ ਟ੍ਰੇਨ ਦਾ ਪੌਣਾ ਘੰਟਾ ਵੇਟ ਕਰਨਾ ਪਿਆ ਸਾਨੂੰ ਰੋਮ ਰੋਮ ਭਾਈਓ ਤੇ ਹੁਣ ਜੀ ਉਤਰ ਚੁੱਕੇ ਹਾਂ ਆਪਣੀ ਟ੍ਰੇਨ ਤੋਂ ਤੇ ਹੁਣ ਸਾਈਕਲ ਤੇ ਬਾਕੀ ਦਾ ਰਸਤਾ ਘਰੇ ਜਾਣਾ ਹੈ 11-12 ਕਿਲੋਮੀਟਰ ਗਿਆ ਲਈ ਇਹਦੇ ਕਰਕੇ ਮੇਰਾ ਇੱਕ ਪਲਾਨ ਕੈਂਸਲ ਹੋ ਗਿਆ ਜੋ ਕਿ ਵਾਪਸ ਆਉਂਦਾ ਸੀ ਐਟਲੀਸਟ ਫਾਇਦਾ ਵੀ ਹੋਇਆ ਟਾਂਗ ਨਹੀਂ ਦੁਖੀ ਤੇਰੀਆਂ ਦੁਖੀਆਂ ਸੀ ਮੇਰੀਆਂ ਥੋੜ੍ਹੀ ਐਨੀਵੇਜ਼ ਸਾਯੋਨਾਰਾ ਲਓ ਜੀ ਅਗਮ ਤਾਂ ਚਲਾ ਗਿਆ ਏ ਅਤੇ ਮੈਂ ਘਰੇ ਜਾਂਦਾ ਪਿਆ ਹੁਣ ਸਾਈਕਲ 'ਤੇ ਇਸ ਵਲੌਗ ਦੇ ਵਿੱਚ ਜ਼ਿਆਦਾ ਕੁਛ ਤਾਂ ਨਹੀਂ ਸੀ ਸਾਈਕਲ ਦੀ ਗੱਲ ਹੋਈ ਸੀ ਪਰ ਸਾਈਕਲ 'ਤੇ ਦਿੱਕਤ ਕੀ ਹੋਈ ਵੀ ਅਗਮ ਤੋਂ ਇੰਨਾ ਸਾਈਕਲ ਚੱਲਣਾ ਨਹੀਂ ਸੀ 100 ਕਿਲੋਮੀਟਰ ਤੋਂ ਉੱਤੇ ਹੋ ਜਾਣਾ ਸੀ ਤਾਂ ਕਰਕੇ ਥੋੜ੍ਹਾ ਅਸੀਂ ਪਲੈਨ 'ਚ ਚੇਂਜ ਕੀਤਾ ਮੇਰੇ ਵਾਸਤੇ ਹਾਲਾਂਕਿ 30-40 ਕਿਲੋਮੀਟਰ ਤੋਂ ਉੱਤੇ ਹੀ ਹੈ 11 ਕਿਲੋਮੀਟਰ ਟ੍ਰੇਨ ਸਟੇਸ਼ਨ ਤੱਕ ਆਉਂਦਾ 11 ਹੁਣ ਫਿਰ ਵਾਪਸ ਜਾ ਰਹੇ ਹਾਂ 22 ਔਲ ਅਰਾਊਂਡ 20 ਕਿਲੋਮੀਟਰ ਅਸੀਂ ਉੱਥੇ ਵੀ ਚਲਾਇਆ ਮੰਨ ਲਓ ਵੀ 30-40 ਕਿਲੋਮੀਟਰ 45 ਕਿਲੋਮੀਟਰ ਦਾ ਅਰਾਊਂਡ ਚੱਲ ਹੀ ਗਿਆ ਹੈ ਬਾਕੀ ਕਾਫੀ ਵਧੀਆ ਦਿਨ ਸੀ ਕਾਫੀ ਇੰਜੋਏ ਕੀਤਾ ਗਿਆ ਜਿਹੜੇ ਰਹੋ ਜੀ ਮਿਲਦੇ ਹਾਂ ਅਗਲੇ ਵੀਡੀਓ 'ਚ